हाँ जी दोस्तों, जिवें कि तुसी जानते हो कि अपने चैनल दे उत्ते ज़्यादातर पेंशन तो रिलेटेड जिहड़ियां नवीं अपडेट आउंदियां ने वो तुहाडे नाल सांझियां कीतियां जांदियां ने, जिस दे विच चाहे वह KYC की गल होवे, ठीक है, चाहे नवीं पेंशन कोई भी आई होवे उसकी होवे, चाहे बुढ़ापा पेंशन होवे, चाहे फिर NPS होवे, हरेक तरह की पेंशन की गल अपने चैनल दे उत्ते कीती जांदी है। उसनू लैके ही एक नवा अपडेट जिहड़ा है कि जिहड़ा 1 नवंबर 2024 तो हुण लागू हो चुका है, पेंशन दे विच वड्डा बदलाव हो गया है। तो हुण हर महीने लोगों को जिन्हां दी पेंशन लगी है तो उन्होंने 5,000 रुपया जिहड़ा मिलेगा। जे 60 साल उम्र है तुहाडी तां तुसीं जरूर देखो तां जो तुहानू भी इस पेंशन का लाभ मिल सके। जी हाँ दोस्तों, 60 साल उम्र है तां भी उन्होंने पेंशन मिलेगी। किस तरीके मिलेगी 5,000 पेंशन, इस वीडियो में तुहानू सब कुछ पता लगन वाला है। तो निक्की जी गुजारिश है कि जे तुसीं चैनल दे उत्ते पहली बार आए तो चैनल नू सबसक्राइब जरूर कर लियो। वीडियो चंगी लगे वीडियो नू लाइक शेयर जरूर करना है, ठीक है। कोई सवाल पूछना होवे कमेंट जरूर करना, नहीं तो असी पूरी कोशिश करांगे कि जिहड़ा इस तुहाडे जिन्ने भी मन दे विच सवाल होणगे उह तुहानू जल्दी तो जल्दी उन्हां बारे भी जब ये वीडियो बनाई आपां, ठीक है, इस वीडियो नू देखण तो बाद तुहाडे मन दे विच जो सवाल होणगे उन्हां नू भी ध्यान दे विच रखदे होए असी ये जवाब देने की कोशिश करांगे कि कि सवाल है तुहाडे मन दे विच होणगे जिहड़े कि तुसीं पुछना चाहुंदे हो। उस तरीके नू भी असी अपनावांगे तां जो तुहानू कमेंट लिखण दी भी लोड़ ना पवे। तो हुण चलदे आ मेन अपडेट दे उत्ते कि मेन अपडेट आया पेंशन नू लैके, आओ जानदे आ। तां आपां चुके आ नवे अपडेट दे उत्ते, की नवा अपडेट कह रहा आओ जानदे आ। कहिंदा जी 1 नवंबर दे लई पेंशन दी अपडेट आई है। की अपडेट आई है? पेंशन धारकां दे लई खुशखबरी, हुण हर महीने तुहानू किन्ने मिलणगे? 5,000 रुपये मिलणगे। आर्डर क्यों की हो गए ने? जारी हो चुके ने। 22 अक्टूबर की खबर आई है तो इस खबर नू डिटेल दे विच आओ पढ़दे आ। लिखते ने जी, पेंशन धारकों के लिए वड्डी खुशखबरी आई है, सरकार ने एक नवी स्कीम का ऐलान कर दिता है। जी हाँ दोस्तों, सरकार ने एक नवी स्कीम का जिहड़ा ऐलान कर दिता है जिसके तहत 5,000 रुपये हुण मिलिया करनगे, जिसके तहत 1 नवंबर 2024 तो हर पेंशनर नू हर महीने 5,000 रुपये की जिहड़ी पेंशन मिलिया करेगी। इस स्कीम दे नाल देश दे लखां पेंशनरां नू वड्डी राहत मिलन वाली है। जी हाँ दोस्तों, जिवें कि तुहानू थोड़ी पेंशन मिलती है तो उन्होंने पेंशन वाले नू ए स्कीम ज्वाइन करते ही 5,000 रुपये पेंशन मिलन लग जाएगी। इहदे नाल ही उन्हां दी आर्थिक हालत विच भी सुधार होगा तो वह अपने बुढ़ापे दे विच आराम दे नाल गुजारा कर सकनगे। तो इस तरीके दे नाल ए स्कीम नू ध्यान दे विच रखते हुए ये शुरू की गई है। गल करिए तां इस स्कीम दे विच तहत सरकार ने पेंशन की घट्टो घट रकम वधा के 5,000 रुपये प्रति महीना कर दी है। यानी कि इस पेंशन दे विच घट्टो घट जे तुसीं पेंशन लवाओगे तो घट्टो घट 5,000 रुपये ये पेंशन मिलनी ही मिलनी है, ठीक है। अगर जी पहला ये रकम बहुत घट सी जिस दे कारण पेंशनरां नूं अपना गुजारा चलाउण दे विच मुश्किल आउंदी सी, हुण ये वधी हुई रकम उन्हां दीआं लोड़ां पूरियां करन दे विच मदद करेगी। आओ जानदे आ नवीं स्कीम दे बारे विस्तार दे नाल। सब तो पहले गल करिए स्कीम है की है। यह एक नवी सरकारी स्कीम है जिसके तहत सारे पेंशनरां नूं जिन्हें भी पेंशन लैंदे ने, ठीक है, उन्होंने हर महीने घट्टो घट 5,000 रुपये की पेंशन दिती जाएगी। इस स्कीम का मुख्य उद्देश बुजुर्गों ते पेंशनरां की आर्थिक स्थिति नूं सुधार करना है। यह उन्हां नूं अपने खर्चों नूं पूरा करन ते सम्मानजनक जीवन बतीत करन दे विच मदद करेगा। जी हाँ दोस्तों, तो तुहानूं सारयां नूं पता है कि किसी बुजुर्ग नूं जे पैसे कुछ हाथ दे विच होण ते उन्हां दा किसी ते डिपेंड नहीं रहना पैंदा। तां आओ जानदे आं इस स्कीम दे बारे। स्कीम दा नाम की है? स्कीम दा नाम है नवीं पेंशन स्कीम, ठीक है। प्रभावशाली मिति यानी कदों तो शुरू होण वाली है? 1 नवंबर 2024 तो शुरू होण वाली है। तो स्कीम दे विच घट्टो घट रकम है जिहड़ी किन्नी दित्ती जाएगी? तो जे तुसीं पेंशन लगाओगे तो घट्टो घट रकम है जिहड़ी 5,000 रुपये तुहानूं पेंशन शुरू होगी। टाइम दे नाल वध भी जाएगी जिहदी कि आपां आने वाले वीडियो विच हुण गल करांगे थोड़ी जिही देर बाद। लाभपात्री कौन होण वाले ने? सारे पेंशन जिहड़े पेंशन लै रहे ने। अर्जी की प्रक्रिया की रहन वाली है? यानी कि मेन गल हुण आई है कि आपां फार्म भरना है तो भरना किवें है। तां ऑनलाइन ते ऑफलाइन दोवें तरह तुसीं फार्म भर सकते हो। फार्म भरदे वक्त जिहड़े दस्तावेज उन्हां दी कि दस्तावेजां दी लोड़ पवेगी? तो आधार कार्ड जिहड़ा मैंडेटरी है सब तो जरूरी है, फिर है बैंक पासबुक ते पेंशन कार्ड, ठीक है। ये 3 चीज़ां जरूरी ने। जिहड़ा लाभ देण दा तरीका की है सरकार वल्लों? जे लाभ देगी किसी बंदे नूं तो यानी बुजुर्ग नूं देगी तो उहदा तरीका की है? सीधे बैंक खाते विच पाएगी, कैश कुछ नहीं दिंदी, ठीक है। कैश दे विच बहुत ही दिक्कत आउंदियां सी, कपड़े वगैरह सारे एक कैश विच ही हुंदे ने। स्कीम दा लाभ, पेंशनरां नूं इस नवीं स्कीम तो बहुत सारे लाभ मिलते हैं। की लाभ मिलते हैं? आओ जानते हैं।
ਪਹਿਲਾ ਲਾਭ ਕੀ ਹੈ, ਹਰ ਮਹੀਨੇ ਘੱਟੋ ਘੱਟ 5,000 ਰੁਪਏ ਦੀ ਗਰੰਟੀ ਸ਼ੁਦਾ ਪੈਨਸ਼ਨ, ਆਰਥਿਕ ਸੁਰੱਖਿਆ ਅਤੇ ਬਿਹਤਰ ਜੀਵਨ ਪੱਧਰ ਵੀ ਹੋਏਗਾ ਉਸ ਦੇ ਨਾਲ, ਠੀਕ ਹੈ। ਤੁਹਾਡੀ ਮਹਿੰਗਾਈ ਭੱਤੇ ਦਾ ਲਾਭ ਵੀ ਮਿਲੇਗਾ, ਜਿਵੇਂ ਜਿਵੇਂ ਮਹਿੰਗਾਈ ਵਧੇਗੀ ਤੁਹਾਡੇ 5,000 ਰੁਪਏ ਵੀ ਵਧਣਗੇ। ਮੈਡੀਕਲ ਸਹੂਲਤਾਂ ਅਤੇ ਵਾਧੂ ਛੂਟ, ਕੋਈ ਵੀ ਮੈਡੀਕਲ ਸਹੂਲਤ ਨੇ ਉਹਨਾਂ ਦੇ ਵਿੱਚ ਵੀ ਤੁਹਾਨੂੰ ਛੂਟ ਮਿਲੇਗੀ, ਠੀਕ ਹੈ। ਯਾਤਰਾ ਦੇ ਵਿੱਚ ਜਿਹੜਾ ਕਿਰਾਇਆ ਹੈ ਤੁਹਾਡਾ ਉਹ ਵੀ ਮਾਫ਼ ਹੋਏਗਾ। ਬੈਂਕਿੰਗ ਸੇਵਾਵਾਂ ਦੇ ਵਿੱਚ ਵੀ ਵਿਸ਼ੇਸ਼ ਛੂਟ ਮਿਲੇਗੀ, ਜਿਵੇਂ ਕਿ ਬੈਂਕਾਂ ਦੇ ਵਗੈਰਾ ਕੋਈ ਬਜ਼ੁਰਗਾਂ ਦੇ ਲਈ ਕੋਈ ਅਲੱਗ ਤੋਂ ਸਿਸਟਮ ਕੀਤਾ ਜਾਵੇਗਾ। ਯੋਗਤਾ ਕੀ ਰਹਿਣ ਵਾਲੀ, ਜੇ ਤੁਸੀਂ ਪੈਨਸ਼ਨ ਲਵਾਉਂਦੇ ਹੋ ਤਾਂ ਥੱਲੇ ਲਿਖੀਆਂ ਹੋਈਆਂ ਨੇ। ਇਹ ਯੋਗਤਾ ਬਾਰੇ ਗੱਲ ਕਰੀਏ ਤਾਂ ਬਿਨੈਕਾਰ ਦੀ ਉਮਰ ਜਿਹੜੀ 60 ਸਾਲ ਤੋਂ ਵੱਧ ਹੋਣੀ ਚਾਹੀਦੀ ਹੈ, ਯਾਨੀ ਕਿ 60 ਸਾਲ ਪੂਰੀ ਹੋਣੀ ਚਾਹੀਦੀ ਹੈ। ਬਿਨੈਕਾਰ ਦੇ ਕੋਲ ਇੱਕ ਵੈਧ ਪੈਨਸ਼ਨ ਕਾਰਡ ਹੋਣਾ ਚਾਹੀਦਾ ਹੈ, ਜੇ ਤੁਹਾਡੀ ਪੈਨਸ਼ਨ ਲੱਗੀ ਹੋਈ ਹੈ ਤਾਂ ਉਹ ਕਾਰਡ ਹੋਏਗਾ ਤੁਹਾਡੇ ਕੋਲ, ਅਤੇ ਉਹ ਕਾਰਡ ਹੋਣਾ ਚਾਹੀਦਾ ਹੈ। ਬਿਨੈਕਾਰ ਦੇ ਲਈ ਆਧਾਰ ਕਾਰਡ ਅਤੇ ਬੈਂਕ ਖਾਤਾ ਹੋਣਾ ਲਾਜ਼ਮੀ ਹੈ। ਜਿਹੜਾ ਬਿਨੈਕਾਰ ਹੈ ਉਸਦੇ ਕੋਲ ਆਧਾਰ ਕਾਰਡ ਅਤੇ ਇੱਕ ਬੈਂਕ ਖਾਤਾ ਹੋਣਾ ਲਾਜ਼ਮੀ ਹੈ, ਜਿਹੜਾ ਕਿ ਤੁਹਾਡੇ ਸਾਰਿਆਂ ਕੋਲ ਹੋਏਗਾ। ਨਹੀਂ ਹੈ ਤਾਂ ਕਮੈਂਟ ਦੇ ਵਿੱਚ ਜ਼ਰੂਰ ਤੁਸੀਂ ਦੱਸਣਾ ਹੈ। ਬਿਨੈਕਾਰ ਨੂੰ ਭਾਰਤ ਦਾ ਨਾਗਰਿਕ ਹੋਣਾ ਜ਼ਰੂਰੀ ਹੈ। ਵਿਧਵਾ ਪੈਨਸ਼ਨ ਹੋ ਗਈ ਅਤੇ ਕਿ ਵਿਧਵਾ ਪੈਨਸ਼ਨਰ ਵੀ ਅਪਲਾਈ ਕਰ ਸਕਦੇ, ਜਿਹੜੇ ਕਿ ਜਿਵੇਂ ਬੁਢਾਪਾ ਪੈਨਸ਼ਨ ਹੋ ਗਏ, ਅੰਗਹੀਣ ਹੋ ਗਏ, ਠੀਕ ਹੈ, ਅਤੇ ਉਹਨਾਂ ਦੇ ਵਿੱਚ ਵਿਧਵਾ ਪੈਨਸ਼ਨ ਵੀ ਇਸ ਸਕੀਮ ਨੂੰ ਅਪਲਾਈ ਕਰ ਸਕਦੀ ਹੈ। ਹੁਣ ਅਰਜ਼ੀ ਦੀ ਪ੍ਰਕਿਰਿਆ ਦੀ ਗੱਲ ਕਰੀਏ ਤਾਂ ਇਸ ਸਕੀਮ ਦੇ ਲਈ ਅਪਲਾਈ ਕਰਨ ਦੀ ਪ੍ਰਕਿਰਿਆ ਬਹੁਤ ਸਰਲ ਹੈ। ਤੁਸੀਂ ਔਫਲਾਈਨ, ਔਨਲਾਈਨ ਜਾਂ ਫਿਰ ਔਫਲਾਈਨ ਦੋਵੇਂ ਢੰਗਾਂ ਦੇ ਨਾਲ ਤੁਸੀਂ ਵੀ ਕਿਤੇ ਵੀ ਜਾ ਕੇ ਅਪਲਾਈ ਕਰ ਸਕਦੇ ਹੋ। ਹੁਣ ਇਹਦਾ ਤਰੀਕਾ ਕੀ ਹੈ, ਤੁਸੀਂ ਸਰਕਾਰੀ ਪੋਰਟਲ 'ਤੇ ਜਾਣਾ ਹੈ, ਨਵੀਂ ਪੈਨਸ਼ਨ ਸਕੀਮ 'ਤੇ ਕਲਿੱਕ ਕਰਨਾ ਹੈ, ਆਪਣਾ ਪੈਨਸ਼ਨ ਕਾਰਡ ਨੰਬਰ ਹੈ ਜਿਹੜਾ ਅਤੇ ਆਧਾਰ ਕਾਰਡ ਨੰਬਰ ਦਰਜ ਕਰਕੇ ਜਿਹੜੀ ਵੀ ਜਾਣਕਾਰੀ ਮੰਗੀ ਹੈ ਉਸਨੂੰ ਤੁਸੀਂ ਦੇ ਦੇਣਾ ਹੈ, ਅਤੇ ਉਸ ਤੋਂ ਬਾਅਦ ਫਾਰਮ ਜਮ੍ਹਾਂ ਕਰਕੇ ਰਸੀਦ ਤੁਸੀਂ ਡਾਊਨਲੋਡ ਕਰ ਲੈਣੀ ਹੈ, ਠੀਕ ਹੈ। ਇੰਨਾ ਤੁਸੀਂ ਜਦੋਂ ਕੰਮ ਕਰ ਲਓਗੇ ਤਾਂ ਜੇ ਤੁਸੀਂ ਔਫਲਾਈਨ ਅਪਲਾਈ ਕਰਦੇ ਹੋ ਤਾਂ ਨਜ਼ਦੀਕੀ ਪੈਨਸ਼ਨ ਦਫ਼ਤਰ 'ਤੇ ਤੁਸੀਂ ਜਾਣਾ ਹੈ, ਅਰਜ਼ੀ ਫਾਰਮ ਭਰਨਾ ਹੈ, ਜਿਹੜੇ ਵੀ ਡਾਕੂਮੈਂਟ ਮੰਗਣਗੇ ਉਹ ਦੇਣੇ ਨੇ, ਠੀਕ ਹੈ, ਫਾਰਮ ਜਮ੍ਹਾਂ ਕਰਾ ਕੇ ਰਸੀਦ ਲੈ ਲੈਣੀ ਹੈ। ਯਾਨੀ ਕਿ ਦੋਨੇ, ਚਾਹੇ ਤੁਸੀਂ ਔਨਲਾਈਨ ਅਪਲਾਈ ਕਰੋ ਚਾਹੇ ਔਫਲਾਈਨ, ਦੋਵੇਂ ਤਰੀਕਿਆਂ ਦੇ ਵਿੱਚ ਤੁਸੀਂ ਰਸੀਦ ਜ਼ਰੂਰ ਲੈਣੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੇ ਡਾਕੂਮੈਂਟ ਹੈ, ਜਿਹੜੇ ਕਿਹੜੇ ਕਿਹੜੇ ਮੰਗੇ ਗਏ ਨੇ ਉਹਨਾਂ ਦੀ ਆਪਾਂ ਗੱਲ ਕਰਦੇ ਹਾਂ ਜਿਹੜੇ ਤੁਹਾਡੇ ਕੋਲ ਹੋਣੇ ਚਾਹੀਦੇ ਨੇ। ਆਧਾਰ ਕਾਰਡ ਹੋ ਗਿਆ, ਪੈਨਸ਼ਨ ਕਾਰਡ, ਯਾਨੀ ਕਿ ਜਿਨ੍ਹਾਂ ਦੀ ਪੈਨਸ਼ਨ ਲੱਗੀ ਹੋਈ ਹੈ ਉਹਨਾਂ ਕੋਲ ਪੈਨਸ਼ਨ ਕਾਰਡ ਹੋਣਾ ਚਾਹੀਦਾ, ਤਾਂ ਹੀ ਹੁਣ ਤੁਹਾਨੂੰ 5,000 ਪੈਨਸ਼ਨ ਮਿਲੇਗੀ। ਅਤੇ ਬੈਂਕ ਦੀ ਪਾਸਬੁੱਕ ਦੀ ਜਿਹੜੀ ਕਾਪੀ ਹੈ, ਫੋਟੋ ਸਟੇਟ ਪਹਿਲੇ ਪੇਜ ਦੀ, ਜਿਹਦੇ ਉੱਤੇ ਨਾਮ, ਅਕਾਊਂਟ ਨੰਬਰ ਵਗੈਰਾ ਸਾਰਾ ਕੁਝ ਲਿਖਿਆ ਹੁੰਦਾ ਹੈ, ਠੀਕ ਹੈ। ਉਮਰ ਦਾ ਸਰਟੀਫਿਕੇਟ, ਤੁਹਾਡੀ ਉਮਰ ਕਿੰਨੀ ਹੈ ਇਹਦਾ ਵੀ ਸਰਟੀਫਿਕੇਟ ਹੋਣਾ ਚਾਹੀਦਾ ਹੈ, ਠੀਕ ਹੈ। ਅਤੇ ਪਤੇ ਦਾ ਸਬੂਤ, ਤੁਸੀਂ ਕਿੱਥੇ ਰਹਿੰਦੇ ਹੋ ਇਹਦਾ ਵੀ ਸਬੂਤ ਹੋਣਾ ਚਾਹੀਦਾ ਹੈ, ਠੀਕ ਹੈ। ਪਾਸਪੋਰਟ ਆਕਾਰ ਦੀ ਜਿਹੜੀ ਛੋਟੀ ਫੋਟੋ ਹੁੰਦੀ ਹੈ ਉਹਦੇ ਵਿੱਚ, ਉਹ ਫੋਟੋ ਆਪਾਂ ਨੂੰ ਚਾਹੀਦੀ ਹੈ ਪੈਨਸ਼ਨ ਲਵਾਉਣ ਵਾਸਤੇ। ਅਤੇ ਉਸ ਤੋਂ ਬਾਅਦ ਸਾਈਨ ਤੁਸੀਂ ਕਰਨੇ ਨੇ, ਠੀਕ ਹੈ, ਇਹ ਚੀਜ਼ਾਂ ਤੁਸੀਂ ਕਰਨੀਆਂ ਨੇ। ਉਸ ਤੋਂ ਬਾਅਦ ਸਕੀਮ ਦਾ ਲਾਭ ਕਿਵੇਂ ਪ੍ਰਾਪਤ ਕਰਨਾ ਹੈ, ਇਸ ਸਕੀਮ ਦਾ ਲਾਭ ਸਿੱਧਾ ਤੁਹਾਡੇ ਬੈਂਕ ਖਾਤੇ ਦੇ ਵਿੱਚ ਟ੍ਰਾਂਸਫਰ ਕੀਤਾ ਜਾਵੇਗਾ। ਹਰ ਮਹੀਨੇ ਦੀ 1 ਤਰੀਕ ਨੂੰ ਤੁਹਾਡੇ ਖਾਤੇ ਦੇ ਵਿੱਚ 5,000 ਰੁਪਏ ਜਮ੍ਹਾਂ ਕੀਤੇ ਜਾਣਗੇ। ਇਸਦੇ ਨਾਲ ਹੀ ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈ, ਬਸ ਆਪਣਾ ਬੈਂਕ ਖਾਤਾ ਆਧਾਰ ਕਾਰਡ ਦੇ ਨਾਲ ਲਿੰਕ ਕਰਵਾਉਣਾ ਹੋਏਗਾ। ਆਧਾਰ ਕਾਰਡ ਦੇ ਨਾਲ ਜਿਹਦਾ ਖਾਤਾ ਲਿੰਕ ਹੋਏਗਾ ਡਾਇਰੈਕਟ DBT, ਠੀਕ ਹੈ ਜੀ, ਡਾਇਰੈਕਟ ਬੈਨੀਫਿਟ ਟ੍ਰਾਂਸਫਰ ਦੇ ਰਾਹੀਂ ਤੁਹਾਡੇ ਖਾਤੇ ਦੇ ਵਿੱਚ ਪੈਸੇ ਆ ਜਾਇਆ ਕਰਨਗੇ। ਅੱਗੇ ਜੀ, ਹੁਣ ਅੱਗੇ ਮੇਨ ਮੇਨ ਚੀਜ਼ਾਂ ਕੀ ਨੇ, ਇਹ ਸਕੀਮ 1 ਨਵੰਬਰ 2024 ਤੋਂ ਲਾਗੂ ਹੋਣ ਵਾਲੀ ਹੈ। ਪੈਨਸ਼ਨ ਦੀ ਰਕਮ ਹਰ ਸਾਲ ਵਧੇਗੀ, ਮਹਿੰਗਾਈ ਭੱਤਾ ਵੀ ਵਧੇਰੇ ਤੌਰ 'ਤੇ ਵਧਾਇਆ ਜਾਵੇਗਾ। ਪੈਨਸ਼ਨ 'ਤੇ ਕੋਈ ਵੀ ਟੈਕਸ ਨਹੀਂ ਲੱਗੇਗਾ, ਜੇ ਤੁਸੀਂ ਕੋਈ ਇਨਕਮ ਟੈਕਸ ਭਰਦੇ ਹੋ ਅਤੇ ਜੇ ਉਹਦੇ ਵਿੱਚ ਇਹ ਪੈਨਸ਼ਨ ਐਡ ਹੋਊਗੀ ਤਾਂ ਇਸ 'ਤੇ ਕੋਈ ਵੀ ਟੈਕਸ ਨਹੀਂ ਲੱਗੇਗਾ। ਸਕੀਮ ਦਾ ਲਾਭ ਲੈਣ ਦੇ ਲਈ ਸਮੇਂ ਸਿਰ ਅਪਲਾਈ ਤੁਸੀਂ ਕਰ ਸਕਦੇ ਹੋ। ਕਿਸੇ ਵੀ ਸਮੱਸਿਆ ਦੇ ਲਈ ਹੈਲਪਲਾਈਨ 'ਤੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਹੁਣ ਗੱਲ ਕਰਦੇ ਹਾਂ, ਜੇ ਤੁਹਾਡੇ ਕੋਲ ਮਨ ਦੇ ਵਿੱਚ ਸਵਾਲ ਹੈ ਤਾਂ ਉਹ ਸਵਾਲ ਕੀ ਹੋ ਸਕਦੇ ਨੇ, ਉਹਨਾਂ ਦਾ ਅਸੀਂ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਪਹਿਲਾ ਸਵਾਲ ਕੀ ਹੈ ਕਿ ਸਕੀਮ ਸਾਰੇ ਰਾਜਾਂ ਦੇ ਵਿੱਚ ਲਾਗੂ ਹੋਵੇਗੀ ਜਾਂ ਨਹੀਂ। ਹਾਂ, ਇਹ ਸਕੀਮ ਕੇਂਦਰੀ ਸਕੀਮ ਹੈ, ਯਾਨੀ ਕਿ ਸੈਂਟਰ ਦੀ ਸਕੀਮ ਹੈ ਜਿਹੜੀ ਸਾਰੇ ਰਾਜਾਂ ਦੇ ਵਿੱਚ ਲਾਗੂ ਹੋਵੇਗੀ। ਕੀ ਮੌਜੂਦਾ ਪੈਨਸ਼ਨਰ ਨੂੰ ਦੁਬਾਰਾ ਅਰਜ਼ੀ ਦੇਣੀ ਪਵੇਗੀ? ਕੇਂਦਰ ਦੀ ਸਕੀਮ ਹੈ, ਜੇ ਤੁਸੀਂ ਪੰਜਾਬ ਦੇ ਵਿੱਚ ਪੈਨਸ਼ਨ ਲੈ ਰਹੇ ਹੋ ਤਾਂ ਕੇਂਦਰ ਦੀ ਸਕੀਮ ਦੇ ਲਈ ਤੁਸੀਂ ਇਹ ਪੈਨਸ਼ਨ ਨਵੀਂ ਸਕੀਮ ਦੇ ਲਈ ਅਰਜ਼ੀ ਦੇਣੀ ਹੋਵੇਗੀ ਤੁਹਾਨੂੰ, ਠੀਕ ਹੈ, ਜੇ ਤੁਸੀਂ ਲਾਭ ਲੈਣਾ ਚਾਹੁੰਦੇ ਹੋ। ਅੱਗੇ ਕੀ ਹੈ ਜੀ ਸਵਾਲ, ਕੀ ਪੈਨਸ਼ਨ ਦੀ ਰਕਮ ਵਧੇਗੀ? ਹਾਂ, ਹਰ ਸਾਲ ਮਹਿੰਗਾਈ ਦੇ ਹਿਸਾਬ ਦੇ ਨਾਲ ਪੈਨਸ਼ਨ ਵਧੇਗੀ। ਕੀ ਵਿਦੇਸ਼ਾਂ ਦੇ ਵਿੱਚ ਰਹਿੰਦੇ ਪੈਨਸ਼ਨ ਵੀ ਅਪਲਾਈ ਕਰ ਸਕਦੇ ਹਨ? ਲਿਖਦੇ ਨੇ, ਹਾਂਜੀ, NRI ਪੈਨਸ਼ਨ ਵੀ ਸਕੀਮ ਦਾ ਲਾਭ ਲੈ ਸਕਦੇ ਹਨ। ਅੱਗੇ ਕੀ ਲਿਖਦੇ ਨੇ, ਸਵਾਲ ਹੈ ਜੀ, ਜੇਕਰ ਮੇਰੀ ਪੈਨਸ਼ਨ ਪਹਿਲਾਂ ਹੀ 5,000 ਰੁਪਏ ਤੋਂ ਵੱਧ ਹੈ ਤਾਂ ਕੀ ਹੋਵੇਗਾ? ਠੀਕ ਹੈ, ਅਤੇ ਲਿਖਦੇ ਨੇ, ਤੁਹਾਡੀ ਮੌਜੂਦਾ ਪੈਨਸ਼ਨ ਜਾਰੀ ਰਹੇਗੀ, ਇਸਦੇ ਵਿੱਚ ਕੋਈ ਵੀ ਕਮੀ ਨਹੀਂ ਆਏਗੀ। ਤੁਸੀਂ ਜਿੰਨੀ ਵੀ ਪੈਨਸ਼ਨ ਲੈ ਰਹੇ ਹੋ ਉਹ ਤੁਸੀਂ ਲੈਂਦੇ ਰਹੋਗੇ, ਅਤੇ ਇਹ ਜਿਹੜੀ ਪੈਨਸ਼ਨ ਹੈ ਇਹ 5,000 ਰੁਪਏ ਪੈਨਸ਼ਨ ਹੈ ਜਿਹੜੀ, ਠੀਕ ਹੈ, ਇਹ ਅਲੱਗ ਤੋਂ ਤੁਹਾਨੂੰ ਦਿੱਤੀ ਜਾਵੇਗੀ। ਇਸ ਤਰੀਕੇ ਦੇ ਨਾਲ 1 ਨਵੰਬਰ 2024 ਤੋਂ ਇਹ ਤੁਹਾਡੀ 5,000 ਰੁਪਏ ਪੈਨਸ਼ਨ ਸ਼ੁਰੂ ਹੋ ਜਾਵੇਗੀ।
60 साल ਤੁਹਾਡੀ ਉਮਰ ਹੋਣੀ ਜ਼ਰੂਰੀ ਹੈ ਤੇ ਪੈਨਸ਼ਨ ਦੇ ਵਿੱਚ ਵੱਡੇ ਬਦਲਾਅ ਹੋ ਗਏ ਨੇ। ਨਵੀਂ ਸਕੀਮ ਆਈ ਹੈ, ਤੁਸੀਂ ਅਪਲਾਈ ਕਰ ਸਕਦੇ ਹੋ ਕਿਹੜੇ ਵੀ ਸਟੇਟ ਦੇ ਵਿੱਚ ਹੋਵੇ। ਮੋਦੀ ਸਰਕਾਰ ਦੀ ਕੇਂਦਰ ਸਰਕਾਰ ਦੀ ਸਕੀਮ ਦੱਸੀ ਜਾ ਰਹੀ ਹੈ, ਜਲਦ ਹੀ ਸ਼ੁਰੂ ਹੋਣ ਵਾਲੀ ਹੈ। ਕੁਝ ਹੋਰ ਵੀ ਤੁਹਾਡੇ ਸਵਾਲ ਹੋਣ ਕਮੈਂਟ ਬਾਕਸ 'ਚ ਆਪਣੇ ਸਵਾਲ ਜ਼ਰੂਰ ਛੱਡਣਾ ਤਾਂ ਜੋ ਅਸੀਂ ਉਹਨਾਂ ਦਾ ਜਵਾਬ ਦੇ ਸਕੀਏ। ਧੰਨਵਾਦ ਜੀ।